ਜ਼ਿਲ੍ਹਾ ਅੰਮ੍ਰਿਤਸਰ ਦੇ ਬਲਾਕ ਵੇਰਕਾ ਦੀ ਨਾਉਂ ਦੇ ਪਿੰਡ ਨੰਗਲੀ ਦੇ ਦਵਾਈਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਗਿੱਲ ਦੀ ਕੈਨੇਡਾ ਦੇ ਸੂਬੇ ਅੰਟਾਰੀਓ ਦੇ ਵਿੱਚ ਵਿਸਾਖਾ ਬੀਚ ਤੇ ਪਾਣੀ ਵਿੱਚ ਡੁੱਬਣ ਦੇ ਨਾਲ ਮੌਤ ਹੋ ਗਈ। ਉਕਤ ਨੌਜਵਾਨ ਦੇ ਪਿਤਾ ਪਿੰਡ ਨੰਗਲੀ ਦੇ ਵਸਨੀਕ ਸਤਵਿੰਦਰ ਸਿੰਘ ਗਿੱਲ ਦੇ ਚਾਚਾ ਲਖਵਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਕਰੀਬ 3.5 ਸਾਲ ਪਹਿਲਾਂ ਉਹਨਾਂ ਆਪਣੇ ਬੱਚੇ ਗੁਰਪ੍ਰੀਤ ਨੂੰ ਅੰਤਰਰਾਸ਼ਟਰੀ ਵਿਦਿਆਰਥੀ ਦੇ ਤੌਰ ਤੇ ਕੈਨੇਡਾ ਪੜ੍ਹਾਈ ਲਈ ਭੇਜਿਆ ਸੀ ਤੇ ਹੁਣ ਮੌਜੂਦਾ ਸਮੇਂ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟ ਤੇ ਕੰਮ ਕਰਦਾ ਸੀ ਅਤੇ ਬ੍ਰੈਂਪਟਨ ਦੇ ਵਿੱਚ ਰਹਿ ਰਿਹਾ ਸੀ। ਹੁਣ ਦੱਸਿਆ ਕਿ ਬੀਤੇ ਦਿਨ ਕੰਮ ਤੋਂ ਛੁੱਟੀ ਹੋਣ ਕਰਕੇ ਆਪਣੇ 5 ਸਾਥੀਆਂ ਦੇ ਨਾਲ ਵਿਸਾਖਾ ਬੀਚ ਤੇ ਨਹਾਉਣ ਗਿਆ ਸੀ। ਨਹਾਉਂਦੇ ਸਮੇਂ ਪਾਣੀ ਵਿੱਚ ਡੁੱਬ ਗਿਆ ਜਿਸ ਨੂੰ ਪਾਣੀ ਵਿੱਚੋਂ ਬਾਹਰ ਕੱਢਣ ਤੋਂ ਬਾਅਦ ਬਚਾਉਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਪਰ ਬਾਅਦ ਵਿੱਚ ਮ੍ਰਿਤਕ ਕਰਾਰ ਦਿੱਤਾ ਗਿਆ। ਕੀ ਨਾਂ ਜੀ ਤੇ? ਤਰਲੋਕ ਸਿੰਘ। ਲਓ ਜੀ ਕੀ ਕਹਿਣਾ ਚਾਹੁੰਦੇ ਜੀ ਗੁਰਪ੍ਰੀਤ ਜੀ? ਕਹਿਣਾ ਇਹ ਚਾਹੁੰਦੇ ਹਾਂ ਜੀ, ਵੇਖੋ ਨਿੱਕੇ ਹੁੰਦੇ ਨੂੰ ਪੜ੍ਹਾਇਆ ਪਾਲਿਆ, ਹੁਣ ਉਹਦੇ ਬਾਅਦ ਖਰਚਾ ਲਾ ਕੇ ਬਾਹਰ ਭੇਜਿਆ, ਸਾਰੇ ਮਤਲਬ ਕਰਜ਼ਾ ਚੁੱਕ ਕੇ ਵੀ ਸਾਰਾ ਕੁਝ ਲਾਇਆ ਅਤੇ ਹੁਣ ਜਦੋਂ ਕਮਾਉਣ ਦਾ ਵੇਲਾ ਆਇਆ ਵੀ ਬੁੱਢੇ ਮਾਂ ਪਿਓ ਨੂੰ ਉਹ ਸਾਂਭੂਗਾ ਅਤੇ ਉਹ ਚਲਿਆ ਗਿਆ, ਇਹਨਾਂ ਨੂੰ ਸਾਂਭਣਾ ਕੋਈ ਨਹੀਂ ਹੈਗਾ ਅਤੇ ਅਸੀਂ ਕਹਿੰਦੇ ਸਰਕਾਰ ਕੋਈ ਇਹਨਾਂ ਵਾਸਤੇ ਗਾਂ ਕੋਈ ਇਹ ਮਾੜੀ ਮੋਟੀ ਨੌਕਰੀ ਕਰਕੇ ਜਿੰਨਾ ਚਿਰ ਲੱਤਾਂ ਭਰਦੇ ਇਹਦੇ ਤੁਰੇ ਫਿਰਦੇ ਇਹਨੂੰ ਕੁਝ ਨੌਕਰੀ ਦਿੱਤੀ ਜਾਵੇ ਤਾਂ ਥੋੜ੍ਹਾ ਬਹੁਤਾ ਇਹ ਰੋਟੀ ਖਾਣ ਜੋਗੇ ਰਹਿਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੋ ਕੁਝ ਅੱਜ ਕੱਲ੍ਹ ਹਾਲ ਹੈ ਜ਼ਿਮੀਂਦਾਰੀ ਦਾ ਅਤੇ ਇਹ ਕੀ ਕਰਨਗੇ ਹੁਣ ਏਡੀ ਵੱਡੀ 60 ਵਜੀਆਂ ਤਾਂ ਵੈਸੇ ਵੀ ਇਹਨਾਂ ਬੁੱਢੇ ਹੋ ਜਾਣਾ, ਜਿਹੜਾ ਥੋੜ੍ਹੇ ਬਹੁਤੀ ਇਹਨਾਂ ਦੇ ਕੋਈ ਜਾਨ ਸੀ ਉਹ ਵੀ ਨਹੀਂ ਰਹਿਣੀ ਇੰਨੀ ਅਤੇ ਇੰਨਾ ਸਦਮਾ ਮਾਂ ਕੋਲ ਤਾਂ ਜਰਿਆ ਨਹੀਂ ਜਾ ਰਿਹਾ ਹੁਣ ਵੀ ਅਤੇ ਗਾਂਹ ਕਿੱਥੋਂ ਜਾਣਾ। ਕੀ ਨਾਮ ਤੁਹਾਡਾ ਜੀ? ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ। ਬੇਟੇ ਦਾ ਕੀ ਨਾਮ ਸੀ? ਬੇਟੇ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਕਿੰਨੀ ਉਮਰ ਸੀ ਉਹਦੀ? 22। ਉਹਦੀ 22 ਸਾਲ ਸੀ। ਕੀ ਹੋਇਆ ਸੀ ਭਾਅ ਜੀ ਬੇਟੇ ਨੂੰ, ਕਿਹੜੀ ਜਗ੍ਹਾ 'ਤੇ ਗਿਆ ਸੀ? ਬੇਟਾ ਤਾਂ ਮਤਲਬ ਇੱਥੋਂ ਤਾਂ ਪੜ੍ਹਨ ਹੀ ਗਿਆ ਸੀ। ਕਿਹੜੀ ਕਿਹੜੀ ਕੰਟਰੀ? ਕਨੇਡਾ ਗਿਆ ਸੀ ਜੀ, ਕਨੇਡਾ ਵਿੱਚ ਟੋਰਾਂਟੋ ਬਰੈਂਪਟਨ ਰਹਿੰਦਾ। ਹੋਇਆ ਜੀ ਮਤਲਬ ਇੱਦਾਂ ਛੁੱਟੀ ਸੀ ਬੱਚਿਆਂ ਨੂੰ ਅਤੇ ਛੁੱਟੀ ਦੇ ਕਾਰਨ ਉਹ ਘੁੰਮਣ ਚਲੇ ਗਏ ਸੀ ਅਤੇ ਉੱਥੇ ਬੀਚ ਦੇ ਉੱਤੇ ਨਹਾਉਣ ਲੱਗ ਗਏ, ਮਤਲਬ ਵਿਸਾਖਾ ਬੀਚ ਆ ਜੀ ਅਤੇ ਉਹਦੇ ਵਿੱਚ ਨਹਾ ਰਹੇ ਸੀ ਅਤੇ ਮਤਲਬ ਟਿਊਬ ਦੇ ਉੱਤੇ ਨਹਾ ਰਹੇ ਸੀ ਅਤੇ ਟਿਊਬ ਥੱਲਿਓਂ ਨਿਕਲ ਗਈ। ਇਕੱਲਾ ਇਕੱਲਾ ਬੇਟਾ ਸੀ? ਇਕੱਲਾ ਬੇਟਾ ਸੀ ਜੀ, ਇੱਕ ਬੇਟਾ ਇੱਕ ਬੇਟੀ ਹੈ। ਬੋਡੀ ਪਹੁੰਚਣ ਵਿੱਚ ਕੋਈ ਅੜਚਨ ਆਉਂਦੀ ਜਾਂ ਫਿਰ ਹੋਣ ਦਿਆ? ਮਤਲਬ ਉੱਥੇ ਆਪਣੇ ਗਏ ਆ ਮਾਮਾ ਜੀ, ਇੱਕ ਆਪਣੇ ਭਤੀਜਾ ਗਿਆ ਅਤੇ ਉਹ ਡਏ ਆ ਕਰਨ ਹਾਲੇ ਅਤੇ ਉਹ ਕਾਗਜ਼ੀ ਕਾਰਵਾਈ ਕਰ ਰਹੇ ਆ ਕਰਕੇ ਅਤੇ ਫਿਰ ਲੈਣ। ਅਤੇ ਤੁਹਾਡੀ ਮਿਸੀ ਦਾ ਕੀ ਹਾਲ ਕਿਹਾ ਜਾ ਰਿਹਾ ਕਿ ਬੜੀ ਤਬੀਅਤ ਖਰਾਬ ਹੋ ਗਈ ਉਹਨਾਂ ਦੀ? ਉਹਨਾਂ ਦੀ ਖਰਾਬ ਆ ਜੀ ਤਬੀਅਤ, ਕਦੀ ਠੀਕ ਹੋ ਜਾਂਦੀ ਉਹਨਾਂ ਦੀ ਗੁਰਪ੍ਰੀਤ ਦੀ ਮੰਮੀ ਦੀ, ਮਤਲਬ ਐਡੀ ਠੀਕ ਨਹੀਂ, ਸਦਮਾ ਹੀ ਲੱਗ ਗਿਆ। ਬੇਟੀ ਵੀ ਉਸ ਤਰ੍ਹਾਂ ਹੀ ਆ। 6 ਮਹੀਨੇ ਤੋਂ ਪਰਮਿਟ ਲੱਗ ਗਿਆ ਸੀ? ਹਾਂਜੀ ਹਾਂਜੀ, ਉਹਦਾ ਜਨਵਰੀ ਦੇ ਵਿੱਚ ਵਰਕ ਪਰਮਿਟ ਉਹਨੇ ਅਪਲਾਈ ਕੀਤਾ ਸੀ, ਹੁਣ ਮਿਲ ਗਿਆ। ਆਵਾਜ਼ੀ ਕੰਮ ਟੀਵੀ ਲਈ ਅੰਮ੍ਰਿਤਸਰ ਤੋਂ ਪੱਤਰਕਾਰ ਲਲਿਤ ਸ਼ਰਮਾ ਦੀ ਰਿਪੋਰਟ।